मेरे पेपर का विषय हैगा पंजाबी दलित स्वै जीवनी साहित्य विच दलित पछाण दा भाषाई ते सभ्याचारक प्रवचन। जिहड़ा मेरा पेपर हैगा इहनू मैं तीन भागां च वंडिया हैगा। पहला आइडेंटिटी बारे गल करूँगा, मैं पछाण हुंदी किवें आ, कंसट्रक्ट किवें हुंदी हैगी आ, दलित पछाण दा उहदे च की अस्पैक्ट ने। उस तों बाद स्वै जीवनी जॉनर बारे गल करूँगा, स्वै जीवनी किद्दां फिक्शन बनदी हैगी आ। तो तीसरा दलित स्वै जीवनी के दलित पछाण किमें पेश होंगी है। पहली गल तो यह है कि जिन्हें भी पंजाबी दे विच जिहड़ा स्वै जीवनी दे काम होया वो सारे का सारा उपाधि स्पेख आ, उपाधि निरपेख, कोई एक सिंगल काम भी नहीं होया है। कोई एम फिल का काम है, कोई पी एच डी का काम आ। तो एक स्वै जीवनी बारे ये प्रचलित है कि स्वै जीवनी निरोल सच की पेशकारी करती है, जिड़ी कि बिल्कुल रद्द करने वाली धारणा पछम नूं रद्द कर चुका हैगा। तो अपने हले भी ये प्रचलन हैगा, जिदा एक नावल कंसट्रक्ट हुंदा हैगा उस तरीके नाल स्वै जीवनी भी कंसट्रक्ट हुंदी हैगी है। बेसिकली सारा वरतांतक सच हुंदा हैगा। स्वै जीवनी दा बंदे दी व्यक्तिगत जिंदगी नाल कोई वाह वास्ता उन्ना की हुंदा हैगा, सिर्फ लिख तक लिखदा एक अपना सच हैगा ते एक बंदे दा वक्रा सच हैगा। मैं दलित स्वै जीवनी बारे गल करूँगा। तो ये मैं पहला गल क्लीयर कर देना चाहना कि मैं किसी धिर के पक्ष या विरोध च नहीं गल करूँगा, सिर्फ मैं लिखित को आधार बना के ही गल करूँगा जिहड़ा कुछ इस लिखा हुआ है। जदों तो मनुख ने अपने बारे दसना शुरू किया है जां इस जिज्ञासा ने गति फड़ी है, उदों तो ही वह दूजा नालों खुद को बेहतर दसण के जतना च लग्या होया है। हरेक बंदे को कहण बहुत कुछ आ, सुनन बहुत घट आ। पहला जी परंपरा सी मौखिक रूप सी, तो अजकल स्वै जीवनियां जी वे पद्धर से सृजनकारी हो रही है वो देखा जा सकता है। स्वै जीवनी उदा दिया वरतांतक विधियां राही उसरती है, जिदा नावल तो कहानी बनते हैं। तो जदों कोई स्वै जीवनीकार एक खास स्पैसीफिक विचारधारा की गल करता है तो उदों की है, उदों वो अपने पहली गल तो यह है कि जोड़ा बंदा है वो बेसिकली बनता है कल्चर तो भाषा तो। जेकर बंदे को कल्चर दे भाषा ना हो तो वो कोई आइडेंटिटी बनती नहीं हैगी। दूसरी गल ये है जिहनूं कार्ल जंग बार बार गल कहता है कि जिहड़ी आइडेंटिटी हुंदी है वो निजी बिल्कुल नहीं हुंदी, आइडेंटिटी समूहक हुंदी हैगी है। बंदा कॉन्शियस अनकॉन्शियस दे विचों चीज़ां नूं ग्रहण करता है। कई बार इदा भी हुंदा है कि बंदा आपके तजर्बे कहता भी ये मेरा परसनल तजर्बा, परसनल बंदे का कुछ नहीं हुंदा। तो ये सारे का सारा जिहड़ा सभ्याचार कंपलिक्ट है वो पैदा हुंदियां ने चीज़ां। दलित स्वै जीवनी साहित्य है ना जिहड़ा सारे का सारा, वह भावें मराठी का होवे जां हिंदी का होवे जां पंजाबी का होवे, पहली गल तो यह है कि दलित स्वै जीवनीकारां नूं दलित स्वै जीवनी लिखण दे लई प्रेरित किया गया। किसी भी दलित लेखक की हिम्मत नहीं हुई कि वो अपने आप स्वै जीवनी लिखण का साहस कर पाए। यह काम पहला डॉक्टर अंबेडकर ने किया, जिन्हां ने मराठी के बहुत सारे लेखकों यह स्वै जीवनी लिखण वास्ते प्रेरित किया। उस तो उस परंपरा के बिचों ही फिर जिहड़े पंजाबी दे दलित स्वै जीवनीकार ने स्वै जीवनी लिखनी शुरू करते हैगे आ। सब तो पहला लाल सिंह दिल स्वै जीवनी लिखता दास्तान, उन्होंने भी अमरजीत चंदन ते प्रेम प्रकाश हुणे कहते हैं भी स्वै जीवनी लिखण वास्ते करते लिखते हैं। इसी तरीके बलवीर माधोपुरी अपने दोस्त एस एस गौतम हिंदी के प्रोफेसर ने दिल्ली यूनीवर्सिटी, उन्होंने मदद के राही स्वै जीवनी लिखते हैं। इदा ही भगवंत सूरपुरी के कहने उत्ते अपना जलालत स्वै जीवनी लिखते हैं, सरूप सियाल भी इदा ही। इन्हों की पूरी दी कि पूरी परंपरा हैगी है, वो सारे स्वै जीवनी लिखते हैं। जिहड़ा मेरा मेन नुकता है वो ये है कि जिहड़ी पछाण है, पछाण निश्चित नहीं हुंदी, स्थिर नहीं हुंदी, तो इहनूं एक पड़ा दे विच बन्निया नहीं जा सकता है। आइडेंटिटी लिक्विड हुंदी हैगी आ, जिवें तरल हुंदी है पानी दे वांग, तुसीं किसे बंदे ते कोई ठप्पा नहीं ला सकते हैगे कि ये बंदा जरनल है, ये बंदा एस सी है, ये बंदा बी सी है, क्योंकि बंदा बेसिकली बनता है कल्चर ते भाषा तो। जदों उहदे कोले भाषा एक ऐसा हथियार है, जदों व्यक्ति कोले भाषा आ जाती है तो उहनूं एक खास डिस्कोर्स के राही पेश करता है। जिहड़ा भी स्वै जीवनीकार है उहदे कोले पक्के गिने चुने नुक्ते हुंदे ने कि उहने गल कहनी किवें है। बहुत सारा ये गल चलती हैगी कि स्वै जीवनी सच की पेशकारी करती है। बहुत सारे बंदे कहते हैं कि भी फलाने की स्वै जीवनी के इदा है, गारगी बारे कहा जाता है कि गारगी की जी स्वै जीवनी नंगी धुप बड़ी मतलब फ्लोर करती हैगी, वो अपने आप को खुले रूप में परिभाषित करता।
ਇਹ ਨਹੀਂ ਆਪਾਂ ਗੱਲ ਭੁੱਲ ਜਾਂਦੇ ਹਾਂ ਕਿ ਜਦੋਂ ਉਹ ਸਵੈ ਜੀਵਨੀ ਲਿਖ ਰਿਹਾ ਉਹਦਾ ਜਿਹੜਾ ਨੈਰੇਟਿਵ ਹੈ ਨਾ ਉਹਨੂੰ ਸਥਾਪਿਤ ਕਰ ਰਿਹਾ ਹੈਗਾ, ਉਹਦਾ ਇੱਕ ਨੈਰੇਟਿਵ ਦੀ ਤਾਕਤ ਹੈ, ਉਹ ਸ਼ਬਦਾਂ ਦੀ ਤਾਕਤ, ਉਹ ਭਾਸ਼ਾ ਦੀ ਤਾਕਤ ਹੈ। ਕਿਉਂਕਿ ਬੇਸਿਕਲੀ ਜਿਹੜਾ ਬੰਦਾ ਭਾਸ਼ਾ ਨਹੀਂ ਘੜਦਾ, ਭਾਸ਼ਾ ਬੰਦੇ ਨੂੰ ਘੜਦੀ ਹੈ, ਕਿਉਂਕਿ ਭਾਸ਼ਾ ਦੀ ਘਾਟ ਦੇ ਰਾਹੀਂ ਹੀ ਬੰਦਾ ਆਪਣੀ ਗੱਲ ਕਹਿ ਪਾਉਂਦਾ ਹੈਗਾ। ਇੱਦਾਂ ਮਤਲਬ ਜਿੰਨੇ ਦਲਿਤ ਬੰਦੇ ਨੇ ਉਹਨਾਂ ਕੋਲ ਸਾਰਿਆਂ ਕੋਲ ਦਲਿਤ ਹੋਣੀ ਦਾ ਦੁੱਖ ਹੈ, ਇਸ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਪਰ ਸਾਰੇ ਬੰਦੇ ਉਹਨੂੰ ਸਵੈ ਜੀਵਨ ਦਾ ਰੂਪ ਦੇ ਦੇਣੇ ਪੋਸੀਬਲ ਨਹੀਂ ਹੈਗਾ। ਇਸ ਕਰਕੇ ਬਹੁਤ ਸਾਰੇ ਜਿਹੜੇ ਬੰਦੇ ਨੇ ਆਮ ਵਿਅਕਤੀ ਨੇ ਵਿਚਰ ਰਹੇ ਨੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ, ਉਹ ਸਪੈਸ਼ਲ ਇੱਕ ਬੰਦੇ ਨੂੰ ਚੁਣਦੇ ਹੈਗੇ ਆ, ਉਹਨੂੰ ਕਹਿੰਦੇ ਆ ਕਿ ਤੂੰ ਸਾਡੀ ਗੱਲ ਕਰ। ਜਿੰਨੀਆਂ ਨਾਰੀ ਸਵੈ ਜੀਵਨੀਆਂ ਨੇ ਭਾਵੇਂ ਦਲਿਤ ਸਵੈ ਜੀਵਨੀਆਂ ਨੇ, ਇਹਨਾਂ ਦੇ ਵਿੱਚ ਨਿੱਜੀ ਗੱਲ ਹੁੰਦੀ ਹੀ ਨਹੀਂ। ਇਹ ਸਾਰੇ ਦੇ ਸਾਰੇ ਕੀ ਕਰਦੇ ਹੈਗੇ ਆ, ਸਾਰੀ ਸਵੈ ਜੀਵਨ ਦਾ ਜਿਹੜਾ ਬਿਰਤਾਂਤ ਹੈ ਉਹ ਸਮੂਹ ਤੱਕ ਜਾਂਦਾ ਹੈਗਾ। ਇਹ ਦੂਸਰੀ ਗੱਲ ਇਹ ਹੈ ਕਿ ਜੇਕਰ ਸਵੈ ਜੀਵਨੀ ਦੇ ਉੱਤੋਂ ਇਹ ਹਟਾ ਦਿੱਤਾ ਜਾਵੇ, ਸਵੈ ਜੀਵਨੀ ਪਰ ਨਾਂ ਲਿਖਿਆ ਹੋਵੇ, ਤਾਂ ਬੰਦਾ ਕੋਈ ਪਛਾਣ ਹੀ ਨਹੀਂ ਕਰ ਸਕਦਾ ਕਿ ਇਹ ਵਾਰਤਕ ਹੈ ਜਾਂ ਇਹ ਨੋਵਲ ਹੈ ਜਾਂ ਕਹਾਣੀ ਹੈ। ਸਿਰਫ ਇਹ ਨਾਮ ਕਰਕੇ ਇਹਨੂੰ ਸਵੈ ਜੀਵਨੀ ਕਹਿ ਦਿੱਤਾ ਜਾਂਦਾ ਹੈ। ਪੱਛਮ ਵਾਲੇ ਨੂੰ ਬਿਲਕੁਲ ਰੱਦ ਕਰ ਚੁੱਕੇ ਆ। ਅਤੇ ਮੈਂ ਜਿਹੜੀ ਗੱਲ ਕਰਨੀ ਹੈਗੀ ਹੈ ਮੁੱਖ ਤੌਰ ਦੇ ਉੱਤੇ ਦਲਿਤ ਸਵੈ ਜੀਵਨੀਆਂ ਦੇ ਵਿੱਚ ਜਿਹੜੀ ਭਾਸ਼ਾ ਉਹ ਕਿੱਦਾਂ ਵੱਖਰੀ ਹੈਗੀ ਹੈ ਦੂਜੀਆਂ ਸਵੈ ਜੀਵਨੀਆਂ ਦੇ ਵਿੱਚੋਂ, ਇਹ ਸਾਰੇ ਦੇ ਸਾਰੀ ਕਲਚਰ ਹੈਗਾ। ਇੱਕ ਇਹ ਵੀ ਹੈ ਕਿ ਦਲਿਤ ਸਵੈ ਜੀਵਨੀਕਾਰ ਸਿਰਫ ਸਮੂਹ ਦੀ ਗੱਲ ਨਹੀਂ ਕਰਦੇ, ਉਹ ਸਮੂਹ ਤੋਂ ਬਿਆਉਣ ਜਾ ਕੇ ਪਾਰ ਜਿਹੜੇ ਮਤਲਬ ਰਾਜ ਨੇ ਉਹਨਾਂ ਦੀ ਨਾਲ ਗੱਲ ਕਰਦੇ ਨੇ। ਇਹਦੇ 'ਚ ਇੱਕ ਮੈਂ ਸੰਵਾਦ ਪੜ੍ਹਦਾ ਹੈਗਾ ਮਾਧੂਪੁਰੀ ਦੀ, ਉਹਦੇ 'ਚ ਛਾਂਗਿਆ ਰੁੱਖ ਦੇ ਵਿੱਚੋਂ। ਅੱਗੇ ਗਏ ਤਾਂ ਦੇਖਿਆ ਕਿ ਮੇਰਾ ਭਾਈਆ ਉਹਨਾਂ ਭਈਆਂ ਨਾਲ ਬੈਠਾ ਬੀੜੀ ਪੀ ਰਿਹਾ ਸੀ, ਜਿਨ੍ਹਾਂ ਨੂੰ ਸਾਡੇ ਲੋਕ ਪੂਰਬੀਏ ਕਹਿੰਦੇ ਸਨ। ਮੈਂ ਹੈਰਾਨ ਰਹਿ ਗਿਆ ਕਿ ਉਹ ਰਲੀ ਮਿਲੀ ਹਿੰਦੀ ਪੰਜਾਬੀ ਵਿੱਚ ਗੱਲਾਂ ਕਰ ਰਹੇ ਸਨ। ਉਧਰ ਤੋਂ ਹਮਕੋ ਬੱਚੋਂ ਕੇ ਨਾਮ ਵੀ ਦਿਨੋਂ ਕੇ ਨਾਮ ਪਰ ਰੱਖਣੇ ਪੜਤੇ ਹੈ, ਵੋ ਵੀ ਵਿਗਾੜ ਕਰ, ਜੈਸੇ ਸੋਮੂ ਮੰਗਲੂ ਬੁੱਧੂ ਵਗੈਰਾ, ਜਾਂ ਫਿਰ ਜੀਵ ਜੰਤੂਓਂ ਪਸ਼ੂਓਂ ਪੰਛੀਓਂ ਕੇ ਨਾਮੋਂ ਪਰ। ਦੇਖੋ ਵੋ ਖੜਾ ਹੈ ਮੱਛਰਦਾਸ, ਇਸਕਾ ਨਾਮ ਹੈ ਮੱਖੀਦਾਸ, ਉਸਕਾ ਨਾਮ ਹੈ ਤੋਤਾ ਰਾਮ, ਔਰ ਵੋ ਖੜਾ ਹੈ ਚਿੜੀ ਰਾਮ, ਅਤੇ ਉਹ ਖੜਾ ਹੈ ਹੱਗੀ ਰਾਮ ਟੱਟੀ ਰਾਮ, ਅਤੇ ਉਹ ਖੜਾ ਮੁਤਰੂ ਰਾਮ। ਭਾਈਏ ਨੇ ਵਿੱਚੋਂ ਹੀ ਟੁੱਕਦਿਆਂ ਜਿਵੇਂ ਭਈਏ ਦੀ ਸਮਾਜਿਕ ਪੁਸ਼ਟੀ ਦੀ ਗੱਲ ਤੋਰੀ ਹੋਵੇ। ਹਮਰੇ ਸਭੀ ਨਾਮ ਐਸੇ ਹੀ ਹੈ ਗੰਧ ਮੰਤ ਪਰ, ਤੋ ਤੁਮ ਆਪਣੇ ਨਾਮ ਦੂਜੇ ਲੋਕਾਂ ਵਰਗੇ ਰੱਖ ਲਓ, ਇਸਮੇ ਕਿਆ ਦਿੱਕਤ ਹੈ। ਭਾਈ ਸਹਿਸਵਾ ਹੀ ਕਹਿ ਦਿੱਤਾ, ਠਾਕਰੋਂ ਰਾਜਪੂਤੋਂ ਜੈਸੇ ਭਗਵਾਨ ਕਾ ਨਾਮ ਲਓ ਸਾਹਿਬ, ਮੇਰੇ ਮਾਂ ਬਾਪ ਨੇ ਮੇਰੇ ਛੋਟੇ ਬਾਈ ਕਾ ਨਾਮ ਉਦੈ ਸਿੰਘ ਰੱਖ ਲਿਆ, ਔਰ ਠਾਕੁਰ ਲੱਟ ਲੇਕਰ ਆ ਗਏ ਕਿ ਆਪ ਹਮਾਰੇ ਪਿਤਾ ਕਾ ਨਾਮ ਕੈਸੇ ਰੱਖਾ, ਆਪਣੇ ਹਮਾਰੇ ਪਿਤਾ ਕਾ ਨਾਮ ਕੈਸੇ ਰੱਖਾ। ਕਹਿਣੇ ਲੱਗੇ ਕਿ ਆਪ ਤੁਮ ਹਮਾਰੇ ਬਾਪ ਬਣਨਾ ਚਾਹਤੇ ਹੋ, ਤੁਮੇ ਕਿਆ ਹੱਕ ਹੈ ਤੁਮ ਹਮਾਰੇ ਜੈਸੇ ਨਾਮ ਰੱਖੋ। ਅੱਛਾ ਚਾਹਤੇ ਹੋ ਤੋ ਇਸਕਾ ਨਾਮ ਕੋਈ ਔਰ ਛੋੜੋ ਔਰ ਕੋਈ ਦੂਸਰਾ ਰੱਖੋ, ਇਸੀ ਮੈਂ ਆਪ ਸਭ ਕੀ ਬੁਲਾਈ ਹੈ। ਭਈਏ ਦੇ ਚਿਹਰੇ 'ਤੇ ਉਦਾਸੀ ਦੀ ਤਹਿ ਕਿਸੇ ਬਰਸਾਤੀ ਚੋਚੋ ਹੜ ਵਾਂਗ ਕਾਲੀ ਕਾਲੀ ਚੜ ਰਹੀ ਸੀ। ਹੁਣ ਜਿਹੜੀ ਇੱਦਾਂ ਦੀ ਲੈਂਗੁਏਜ ਹੈ ਇਹ ਸਾਰੀਆਂ ਦਲਿਤ ਸਵੈ ਜੀਵਨੀਆਂ ਦੇ ਵਿੱਚ ਮਿਲੂਗੀ, ਜਿਹੜੀ ਕਿ ਇਹਨਾਂ ਦੀ ਕਲਚਰ ਰੀਪ੍ਰਜੈਂਟੇਸ਼ਨ ਨੂੰ ਪੇਸ਼ ਕਰਦੀ ਹੈਗੀ ਹੈ, ਜਿਹੜਾ ਕਿ ਸਥਾਪਤੀ ਦੇ ਨਾਲ ਟਕਰਾਇਆ ਇਹਨਾਂ ਦਾ। ਇੱਦਾਂ ਹੀ ਇਸੇ ਤਰ੍ਹਾਂ ਦੀ ਇੱਕ ਜਿਹੜੀ ਘਟਨਾ ਹੈ ਉਹ ਗੱਲ ਕਰਦਾ ਹੈ ਸਰੂਪ ਸਿਆਲ ਵੀ, ਜਿਹੜੀ ਸਮਾਜਿਕ ਪੁਸ਼ਟੀ ਦੀ ਗੱਲ ਹੈਗੀ ਹੈ ਜਾਂ ਸਮਾਜ ਦੇ ਵਿੱਚ ਇਹ ਤਾਂ ਜਿਹੜਾ ਵਿਰੋਧ ਸੀਗਾ ਸਰ ਦਾ ਸਾਰਾ ਬ੍ਰਾਹਮਣਵਾਦੀ ਸੱਤਾ ਦੇ ਨਾਲ ਉਹਨਾਂ ਦਾ ਜਿਹੜਾ ਹੈਗਾ। ਜਦੋਂ ਆਪਾਂ ਪੰਜਾਬ ਦੀ ਇੰਟਰਨਲ ਜਿਹੜੀ ਫੋਕ ਮਾਇੰਡ ਉਹਦੀ ਗੱਲ ਕਰੀਏ ਤਾਂ ਉਹਦੇ ਵਿੱਚ ਕਿਸ ਤਰ੍ਹਾਂ ਇੱਕ ਦੂਜੇ ਦੇ ਪ੍ਰਤੀ ਚੀਜ਼ਾਂ ਪਈਆਂ ਹੈਗੀਆਂ ਨੇ। ਬੇਸ਼ੱਕ ਪੰਜਾਬ ਨੂੰ ਸੈਕੂਲਰ ਕਹਿ ਦਿੱਤਾ ਜਾਂਦਾ ਪਿੰਡਾਂ ਦੇ ਵਿੱਚ, ਪਰ ਜਾਤ ਪਾਤ ਦੇ ਮਸਲੇ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਸਮੱਸਿਆ ਜਿਉਂ ਦੀ ਤਿਉਂ ਬਣੀ ਹੋਈ ਹੈਗੀ ਹੈ। ਅਜੋਕੇ ਸਮੇਂ ਤੱਕ ਕੁਝ ਇਹਦੀਆਂ ਜ਼ਿਆਦਾ ਹੀ ਮਿਸਾਲਾਂ ਮਿਲ ਰਹੀਆਂ ਨੇ। ਇੱਕ ਮੈਂ ਕੋਟ ਪੜ੍ਹਦਾ, ਇਸ ਸੰਬੰਧੀ ਸਾਰੀਆਂ ਹੀ ਦਲਿਤ ਸਵੈ ਜੀਵਨੀਆਂ ਵਿੱਚ ਕਈ ਘਟਨਾਵਾਂ ਦਰਜ ਹਨ ਜਿੱਥੇ ਦਲਿਤ ਵਰਗ ਦੀ ਵੱਖਰੀ ਭਾਸ਼ਾ ਅਤੇ ਵੱਖਰੇ ਸੱਭਿਆਚਾਰਕ ਪ੍ਰਵਚਨ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜੋ ਕਿ ਸੱਤਾ ਦੀ ਸਥਾਪਤੀ ਜਾਂ ਸਥਾਪਤੀ ਦੀ ਭਾਸ਼ਾ ਦੇ ਸੱਭਿਆਚਾਰਕ ਟਕਰਾਅ 'ਚ ਉਤਪੰਨ ਹੁੰਦੀ ਹੈ। ਇੱਥੇ ਪ੍ਰੇਮ ਗੁਰਖੀ ਦਾ ਕੋਟ ਹੈ, ਉਹ ਸਾਡੇ ਬੰਦੇ ਹੀ ਮਾੜੇ ਆ, ਨਹੀਂ ਤਾਂ ਉਹਦੀ ਬੱਠਲ ਜੇ ਦੀ ਕੀ ਮਜਾਲ ਆ, ਹੱਥ ਲਾ ਜੇ ਮਾਰ ਮਾਰ ਕੇ ਖੁੱਚਾਂ 'ਚ ਪਾ ਨਾ ਪਾ ਦਈਏ, ਇਹ ਬੰਦੇ ਤਦ ਬਣਨਗੇ ਜਦ ਆਪਣਾ ਏਕਾ ਹੋ, ਏਕਾ ਕਰਕੇ ਕੱਲ੍ਹ ਤੋਂ ਇਹਨਾਂ ਦੇ ਖੇਤ 'ਚ ਕੋਈ ਪੈਰ ਨਾ ਪਾਵੇ। ਮਾਮਾ ਜੀ ਅਤੇ ਪਿਆਰਾ ਬੀਹੀ ਵਿੱਚ ਜਾਂਦੇ ਉੱਚੀ ਉੱਚੀ ਬੋਲ ਰਹੇ ਸਨ। ਮਾਮੀ ਜੀ ਤੋਂ ਅੱਗੋਂ ਹੋ ਕੇ ਬੀਹੀ 'ਚ ਹੁੰਦੀ ਬੋਲੀ, ਵੇ ਪਿਆਰਿਆ ਵੀ ਕੀ ਹੋ ਗਿਆ, ਬੜਾ ਰੌਲਾ ਪੈਂਦਾ। ਕੋਈ ਹੋਣਾ ਕੀ ਹੈ ਭਾਬੀ, ਆ ਸਿਆਲਕੋਟੀਆਂ ਦੀ ਗੱਲ ਹੈ, ਆਪਣਾ ਰੌਣ ਕੀ ਗਿਆ ਸੀ ਉਹਨਾਂ ਦੇ ਝੋਨਾ ਲਾਉਣ, ਲੈ ਦੇਖ ਲੈ ਤੂੰ ਕਿਤੇ ਪੈਸਿਆਂ ਦੀ ਗੱਲ ਵਧਾ ਲਈ ਬੱਠਲ ਕੰਜਰ ਨੇ, ਪੈਂਦੀ ਸੱਟੇ ਉਹਨਾਂ ਦੇ ਬੁੜੇ ਨੇ ਰੌਣਕੀ ਨੂੰ ਢਾ ਲਿਆ, ਸਿਰ 'ਚ ਪਾਰ ਪਾ ਦਿੱਤਾ। ਉਹ ਤਾਂ ਗੱਲ ਕਰ ਪਈ ਮਗਰੋਂ ਬਾਬਾ ਸਿਉਂ ਹੁਣੀ ਆ ਗਏ, ਚੰਗੀ ਕਿਸਮਤ ਰੌਣਕੀ ਦੀ, ਨਹੀਂ ਤਾਂ ਅੱਜ ਮਾਹੋ ਦੇ ਘਰ ਸੱਥਰ ਵਿਛਿਆ ਹੋਣਾ ਸੀ।
ਇਹਦੇ 'ਚ ਸਿੰਪਲ ਜੀ ਗੱਲ ਹੈਗੀ ਕਿ ਨਿੱਕੀਆਂ ਨਿੱਕੀਆਂ ਜਿਹੜੀਆਂ ਗੱਲਾਂ ਦਾ ਟਕਰਾਅ ਪਿਆ ਹੈਗਾ ਜਾਂ ਦੋਸਤ ਮਿੱਤਰ ਆਪਸ ਦੇ ਵਿੱਚ ਵੀ ਅਨਕੌਂਸ਼ੀਅਸਲੀ ਕਹਿ ਦਿੰਦੇ ਹੈਗੇ ਆ, ਇਹ ਇਕੱਲਾ ਮਤਲਬ ਆਮ ਬੰਦਿਆਂ ਦੇ ਨਹੀਂ, ਜਿਹੜੇ ਮਤਲਬ ਪੜ੍ਹੇ ਲਿਖੇ ਸੰਸਥਾਵਾਂ ਦੇ ਵਿੱਚ ਸਿੱਖੇ ਹੋਏ ਬੰਦੇ ਨੇ ਉਹਨਾਂ ਦੇ ਦਿਮਾਗਾਂ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਹੈਗਾ ਇਹ। ਤੁਸੀਂ ਮੈਂ ਇੱਕ ਦਿਨ ਭਾਈ ਵੀਰ ਸਿੰਘ ਦੀ ਲਿਖਤ ਪੜ੍ਹ ਰਿਹਾ ਸੀ, ਉਹਦੇ ਵਿੱਚ ਵੀ ਉਹ ਫੋਕਲੋਰ ਨੂੰ ਲੈ ਕੇ ਗੁੱਗਾ ਮਾੜੀ ਦੇ ਸੰਦਰਭ ਦੇ ਵਿੱਚ ਉਹਨਾਂ ਦਾ ਇੱਕ ਲੇਖ ਹੈਗਾ ਦਿਓਰ ਅਤੇ ਭਾਬੀ ਦਾ ਰਿਸ਼ਤੇ ਬਾਰੇ, ਉਹਦੇ ਵਿੱਚ ਵੀ ਉਹ ਦਲਿਤ ਵਿਰੋਧੀ ਬਹੁਤ ਸਾਰੀਆਂ ਟਿੱਪਣੀਆਂ ਕਰ ਜਾਂਦੇ ਨੇ ਜਿਹੜੀਆਂ ਕਿ ਅਨਕੌਂਸ਼ੀਅਸ ਪੱਧਰ 'ਤੇ ਨੇ। ਵੈਸੇ ਉਹ ਗੱਲ ਪੋਜ਼ੀਟਿਵ ਵਿੱਚ ਕਰਦੇ ਆ ਪਰ ਕਿੱਥੇ ਕਿੱਥੇ ਬੰਦਾ ਅਨਕੌਂਸ਼ੀਅਸ ਹੋ ਜਾਂਦਾ ਹੈਗਾ। ਇੱਦਾਂ ਹੀ ਜਿਹੜੀਆਂ ਇਹ ਸਵੈ ਜੀਵਨੀਆਂ ਦਾ ਵਰਤਾਂਤ ਹੈਗਾ ਇਹ ਸਿਰਫ ਇੱਕ ਲਿਖਤ ਦਾ ਸੱਚ ਹੈ, ਹੋ ਸਕਦਾ ਕਿ ਜਿਹੜੀ ਚੀਜ਼ ਹੰਢਾ ਰਹੇ ਆ ਇਹ ਪੱਕੀ ਤੈਅਸ਼ੁਦਾ ਗੱਲ ਕਰ ਰਹੇ ਨੇ, ਇਹਦੇ 'ਚ ਕੋਈ ਤੁਸੀਂ ਇਹ ਨਹੀਂ ਹੈਗਾ ਕਿ ਆਪਾਂ ਵੀ ਉਹਨੂੰ ਸੱਚ ਮੰਨ ਲਈਏ, ਪਰ ਇਹ ਲਿਖਤ ਦਾ ਸੱਚ ਜ਼ਰੂਰ ਹੈਗਾ। ਇੱਦਾਂ ਹੀ ਅੱਗੇ ਘਟਨਾ ਦਲਿਤ ਸਵੈ ਜੀਵਨੀਆਂ ਵਿੱਚ ਤਾਂ ਵਿਅਕਤੀ ਦੀ ਵਿਅਕਤੀਗਤ ਪਛਾਣ ਦੁਜੈਲੀ ਹੋ ਜਾਂਦੀ ਹੈ ਅਤੇ ਸਵੈ ਪਛਾਣ ਪਹਿਲੇ ਸਥਾਨ 'ਤੇ ਆ ਜਾਂਦੀ ਹੈ। ਜਦੋਂ ਦਲਿਤ ਸਵੈ ਜੀਵਨੀਆਂ ਦੇ ਵਰਤਾਂਤ ਵਿੱਚ ਕਿਸੇ ਹੋਰ ਦਲਿਤ ਵਿਅਕਤੀ ਦਾ ਬਿੰਬ ਵੀ ਉੱਭਰਦਾ ਹੈ ਤਾਂ ਉਹ ਜ਼ਿਆਦਾਤਰ ਹਾਲਤਾਂ ਵਿੱਚ ਸਥਾਪਿਤ ਵਿਵਸਥਾ ਦੇ ਪੈਰੋਕਾਰ ਵਜੋਂ ਹੀ ਉੱਭਰਦਾ ਹੈ, ਜਿਹੜਾ ਕਿ ਕਿਸੇ ਇੱਕ ਦਲਿਤ ਵਿਅਕਤੀ ਨੂੰ ਮਾਨਸਿਕ ਜਾਂ ਸਰੀਰਕ ਤਸ਼ੱਦਦ ਦੇਣ ਸਮੇਂ ਵੀ ਇੱਕ ਬਚਨ ਦੀ ਥਾਂ 'ਤੇ ਬਹੁਵਚਨੀ ਸੁਰ ਵਿੱਚ ਇਸਤੇਮਾਲ ਹੁੰਦਾ ਹੈ। ਇਸ ਗੱਲ ਨੂੰ ਅਸੀਂ ਲਾਲ ਸਿੰਘ ਦਿਲ ਦੀ ਨਾਲ ਸਮਝ ਸਕਦੇ ਹਾਂ। ਅੱਜ ਇੱਕ ਨਵੇਂ ਹੀ ਪੁਲਿਸੀਏ ਦੇ ਮੂੰਹੋਂ ਸੁਣਿਆ ਜਦੋਂ ਡੰਡਾ ਮਾਰ ਮਾਰ ਕੇ ਬੋਲਿਆ ਦਈਏ ਤੁਹਾਨੂੰ ਜ਼ਮੀਨਾਂ 'ਚ ਮਾਰੋ। ਇਸ ਤਰ੍ਹਾਂ ਦੀ ਮਾਨਸਿਕ ਅਤੇ ਸਰੀਰਕ ਤਸ਼ੱਦਦ ਦੀ ਘਟਨਾ ਨੂੰ ਅਤਰਜੀਤ ਵੀ ਇਹ ਬਿਆਨ ਕਰਦਾ ਹੈਗਾ। ਸ਼੍ਰੀਮਤੀ ਬਲਰਾਜ ਕੌਰ ਹਰਨੇਕ ਸਿੰਘ ਰਾਮਦਾਸ ਜੀ ਦੇ ਦੋਹਤੇ ਜਸਵੀਰ ਸਿੰਘ ਦਾ ਨਾਂ ਲੈ ਕੇ ਇੱਕ ਦਿਨ ਇੱਕ ਵਿਦਿਆਰਥੀ ਨੂੰ ਸ਼ਹਿਤੂਤ ਦੀ ਛਟੀ ਨਾਲ ਧੀਂ ਧੀਂ ਕੁੱਟਣ ਲੱਗੀ। ਚਮਿਆਰੋ ਤੁਸੀਂ ਕੀ ਗੰਦ ਪਾਇਆ, ਚੂੜਿਓ ਤੁਸੀਂ ਕੀ ਗੰਦ ਪਾਇਆ, ਵਾਕ ਹਰ ਵਾਰ ਡੰਡੇ ਨਾਲ ਦੁਹਰਾਉਂਦੀ ਰਹੀ। ਪੰਜਾਬੀ ਸਮਾਜਿਕ ਸੰਰਚਨਾ ਵਿੱਚ ਪੀੜ੍ਹੀ ਹੋ ਰਹੀ ਜਾਤੀ ਵਿਵਸਥਾ ਦੀ ਗੰਢ ਪ੍ਰਤੀ ਸਾਰੇ ਹੀ ਦਲਿਤ ਲੇਖਕ ਚੇਤਨ ਅਤੇ ਚਿੰਤਤ ਹਨ, ਇਸ ਲਈ ਉਹ ਇਸ ਵਿਵਸਥਾ ਦਾ ਵਿਰੋਧ ਆਪਣੀਆਂ ਸਵੈ ਜੀਵਨੀਆਂ ਵਿੱਚ ਸੁਚੇਤਕ ਪੱਧਰ 'ਤੇ ਕਰਦੇ ਹਨ। ਜਿਸ ਤਰ੍ਹਾਂ ਦੀ ਜਾਤੀ ਪੀੜਾ ਨੂੰ ਦਲਿਤ ਲੇਖਕ ਪਿੱਠਭੂਮੀ ਵਜੋਂ ਵਰਤ ਕੇ ਸਵੈ ਜੀਵਨੀਆਂ ਲਿਖਦੇ ਹਨ, ਉਸੇ ਤਰ੍ਹਾਂ ਦੀ ਪੀੜਾ ਹੀ ਇਹਨਾਂ ਲੇਖਕਾਂ ਵਾਂਗ ਦਲਿਤ ਵਰਗ ਜਾਂ ਦਲਿਤ ਵਰਗ ਦਾ ਆਮ ਵਿਅਕਤੀ ਵੀ ਆਪਣੇ ਪਿੰਡੇ 'ਤੇ ਹੰਢਾਉਂਦਾ ਹੈ। ਦੂਜੇ ਪਾਸੇ ਦਲਿਤ ਸਵੈ ਜੀਵਨੀਕਾਰਾਂ ਕੋਲ ਸ਼ਬਦੀ ਜਾਲ ਬੁਣਨ ਦਾ ਹੁਨਰ ਹੈ ਅਤੇ ਗੱਲ ਕਹਿਣ ਦਾ ਬਲ ਹੈ, ਇਸ ਕਰਕੇ ਦਲਿਤ ਲੇਖਕ ਦਲਿਤ ਜੀਵਨ ਦੀ ਸਮੁੱਚੀ ਦਾਸਤਾਨ ਨੂੰ ਆਪਣੀ ਸਵੈ ਜੀਵਨ ਦਾ ਹਿੱਸਾ ਬਣਾ ਲੈਂਦੇ ਹਨ। ਦਰਅਸਲ ਪੰਜਾਬੀ ਦੇ ਦਲਿਤ ਲੇਖਕਾਂ ਨੂੰ ਸਵੈ ਜੀਵਨੀ ਲਿਖਣ ਲਈ ਉਹਨਾਂ ਦੇ ਕਿਸੇ ਨਾ ਕਿਸੇ ਨਿਕਟਵਰਤੀ ਨੇ ਹਲੂਣਾ ਦਿੱਤਾ ਹੁੰਦਾ ਹੈ, ਉਹ ਵੀ ਮੈਂ ਪਹਿਲਾਂ ਗੱਲ ਕਰ ਚੁੱਕਿਆ ਸਾਰੀ। ਇਸ ਲਈ ਸਵੈ ਜੀਵਨੀਕਾਰਾਂ ਦੇ ਵਰਤਾਂਤਾਂ ਦਾ ਵੱਡਾ ਹਿੱਸਾ ਮੁੱਖ ਤੌਰ 'ਤੇ ਦਲਿਤ ਪਛਾਣ ਨਾਲ ਜੂਝ ਰਹੇ ਸਮੁੱਚੇ ਦਲਿਤ ਵਰਗ ਦੇ ਲੋਕਾਂ ਦੀ ਹੋਣੀ ਨੂੰ ਬਿਆਨਦਾ ਹੈ। ਜ਼ਿਆਦਾਤਰ ਦਲਿਤ ਲੇਖਕ ਆਪਣੇ ਦਲਿਤ ਨਿਕਟਵਰਤੀਆਂ ਦਾ ਹੀ ਜੀਵਨ ਬਿੰਬ ਉਸਾਰਦੇ ਨੇ। ਇੱਕ ਗੱਲ ਹੋਰ ਹੈ ਜਿਹੜੀ ਸਵੈ ਜੀਵਨੀ ਜੋਨਰ ਬਾਰੇ ਗੱਲ ਹੁੰਦੀ ਹੈ ਕਿ ਜਿਹੜੀ ਵਾਰ ਵਾਰ ਕਹਿ ਦਿੱਤਾ ਜਾਂਦਾ ਹੈਗਾ ਕਿ ਇੱਕ ਬੰਦੇ ਦੀ ਸਵੈ ਜੀਵਨੀ ਹੈ, ਉਹਦੇ 'ਚ ਇਕੱਲਾ ਬੰਦਾ ਤਾਂ ਮਨਫੀ ਹੀ ਹੋ ਜਾਂਦਾ ਹੈਗਾ। ਬਹੁਤ ਸਾਰੇ ਦਲਿਤ ਸਵੈ ਜੀਵਨੀ ਕਰ ਤਾਂ ਇੱਦਾਂ ਕਰਦੇ ਜਦੋਂ ਉਹ ਨੈਰੇਟਿਵ ਉਸਾਰਦੇ ਹੈਗੇ ਆ ਉਹਦੇ 'ਚ ਆਪ ਗੈਰ ਹਾਜ਼ਰ ਹੋ ਜਾਂਦੇ ਆ, ਗੈਰ ਹਾਜ਼ਰ ਹੋ ਕੇ ਤੀਜੇ ਬੰਦੇ ਡਾਇਲੋਗ ਕਰਦੇ ਹੈਗੇ ਆ ਜਿਨ੍ਹਾਂ ਦੇ ਵਿੱਚ ਉਹ ਬਹੁਤ ਸਾਰਾ ਲੰਮਾ ਸਮਾਂ ਉਹ ਗਾਇਬ ਹੀ ਰਹਿੰਦੇ ਆ, ਵਰਤਾਂਤ ਦੇ ਵਿੱਚ ਕਿਤੇ ਨਜ਼ਰ ਨਹੀਂ ਆਉਂਦੇ, ਕਿਸੇ ਹੋਰ ਦਾ ਵਰਤਾਂਤ ਚੱਲੀ ਜਾਂਦਾ ਹੁੰਦਾ। ਇਹਦੇ ਨਾਲ ਕੀ ਹੁੰਦਾ ਹੈਗਾ ਕਿ ਜਿਹੜੀ ਬੰਦੇ ਦੀ ਪਛਾਣ ਹੈ, ਜਿਹੜੀਆਂ ਆਲੇ ਦੁਆਲੇ ਦੇ ਉਹਦੇ ਨਾਲ ਬੰਦੇ ਜੁੜੇ ਹੋਏ ਨੇ ਉਹਨਾਂ ਦੇ ਵਿੱਚੋਂ ਹੀ ਉਹ ਆਪਣਾ ਪੂਰਾ ਰੂਪ ਗ੍ਰਹਿਣ ਕਰਦਾ ਹੈਗਾ। ਜਿਹੋ ਜਿਹੇ ਸੱਭਿਆਚਾਰ ਦੇ ਵਿੱਚ ਬੰਦਾ ਵਿਚਰਦਾ ਹੈਗਾ, ਜਿਹੋ ਜਿਹੀ ਲੈਂਗੁਏਜ ਦੇ ਵਿੱਚ ਬੰਦਾ ਵਿਚਰਦਾ ਹੈਗਾ, ਉਹਦੇ ਨਾਲ ਉਹੋ ਜਿਹੇ ਬੰਦੇ ਸਾਰੇ ਜੁੜੇ ਹੁੰਦੇ ਨੇ। ਜਿੱਥੇ ਕਿਤੇ ਸੰਸਥਾ ਦੇ ਵਿੱਚ ਕੰਮ ਕਰਦਾ ਹੈਗਾ ਤਾਂ ਦੂਜੇ ਟਕਰਾਅ ਵਾਲੀ ਜਾਰੇ ਭਾਵਨਾ ਆਉਂਦੀ ਹੈਗੀ ਆ। ਇਹ ਪ੍ਰਸਾਰ ਦਾ ਸਾਰਾ ਜਿਹੜਾ ਸਵੈ ਜੀਵਨੀਆਂ ਦੇ ਵਿੱਚ ਦਿਖਦਾ ਹੈਗਾ। ਜਦੋਂ ਕਿਸੇ ਹੋਰ ਲੇਖ ਦੀ ਸਵਰਨ ਜਾਤੀ ਨਾਲ ਸੰਬੰਧਿਤ ਕਿਸੇ ਲੇਖ ਦੀ ਸਵੈ ਜੀਵਨੀ ਪੜ੍ਹਦੇ ਹਾਂ ਤਾਂ ਉਹਦੇ 'ਚ ਨੈਰੇਟਿਵ ਬਿਲਕੁਲ ਵੱਖਰਾ ਹੁੰਦਾ ਹੈ। ਈਵਨ ਕਿ ਜਿਹੜੀਆਂ ਦਲਿਤ ਸਵੈ ਜੀਵਨੀਆਂ ਦੇ ਵਿੱਚ ਵੀ ਇਹਨੂੰ ਕੈਟਾਗਰਾਈਜ਼ ਕਰਿਆ ਜਾਵੇ ਤਾਂ ਜਿਹੜੇ ਵਾਲਮੀਕੀ ਸਮਾਜ ਨਾਲ ਸੰਬੰਧਿਤ ਨੇ ਉਹਨਾਂ ਦਾ ਹੋਰ ਤਰ੍ਹਾਂ ਦਾ ਨੈਰੇਟਿਵ ਆ, ਉਹਨਾਂ ਦੀ ਹੋਰ ਤਰ੍ਹਾਂ ਦੀ ਸਮੱਸਿਆਵਾਂ ਨੇ, ਅਤੇ ਜਿਹੜੇ ਰਾਮਦਾਸੀ ਨਾਲ ਸੰਬੰਧਿਤ ਹੁੰਦੇ ਵੱਖਰੀ ਤਰ੍ਹਾਂ ਦਾ ਹੈਗਾ। ਇਹ ਮਤਲਬ ਇਕੱਲੇ ਜਿਹੜੇ ਸਵੈ ਜੀਵਨੀਕਾਰ ਨੂੰ ਕਿਹੜਾ ਨੈਰੇਟਿਵ ਅੱਗੇ ਲੈ ਕੇ ਜਾ ਰਿਹਾ ਜਾਂ ਕਿਹੜੀ ਆਈਡੈਂਟੀ ਨੂੰ ਲੈ ਕੇ ਜਾ ਰਿਹਾ ਇਹ ਪੱਕਾ ਉਹਨਾਂ ਦਾ ਫਿਕਸ ਹੁੰਦਾ, ਜਿਹੜਾ ਉਹਦੇ 'ਚੋਂ ਬਿਲਕੁਲ ਬਾਹਰ ਨਹੀਂ ਜਾਂਦੇ ਹੈਗੇ। ਇੱਦਾਂ ਦੀ ਇੱਕ ਘਟਨਾ ਨੂੰ ਮੈਂ ਪੜ੍ਹਦਾ ਇੱਕ ਹੋਰ, ਜਿਹੜੀ ਕਿ ਇੱਕ ਸਕੂਲ ਦੀ ਘਟਨਾ ਹੈਗੀ ਹੈ ਕਿ ਇੱਕ ਦਲਿਤ ਬੰਦੇ ਨੂੰ ਸੇਮ ਜੁਰਮ ਕਰਨ 'ਤੇ ਕੀ ਸਜ਼ਾ ਦਿੱਤੀ ਜਾਂਦੀ ਹੈਗੀ ਹੈ ਅਤੇ ਜਿਹੜਾ ਇੱਕ ਜਰਨਲ ਬੰਦੇ ਨੂੰ ਕਿੱਦਾਂ ਰੱਖਿਆ ਜਾਂਦਾ ਹੈਗਾ। ਇਹ ਹੈਗੀ ਆ ਸਰੂਪ ਸਿਆਲਵੀ ਦੀ ਸਵੈ ਜੀਵਨੀ ਜਲਾਲਤ ਵਿੱਚੋਂ। ਨਿਰਮਲ ਸਿੰਘ ਅਤੇ ਜਸਵੀਰ ਸਿੰਘ ਨੇ ਪਰਮਜੀਤ ਸਿੰਘ ਵਿਰੁੱਧ ਚੋਣ ਪ੍ਰਚਾਰ ਕਰਕੇ ਸਿਆਲਵਾ ਸਕੂਲ ਦੇ ਸਟਾਫ ਦੁਆਰਾ ਖੁਆਈ ਗਈ ਕਸਮ ਨੂੰ ਤੋੜਿਆ ਸੀ। ਇਸ ਲਈ ਦੋਸ਼ੀਆਂ ਨੂੰ ਸਜ਼ਾ ਦੇਣ ਲਈ ਸਿਆਲਵਾ ਸਕੂਲ ਦੇ ਜੈਂਟਸ ਸਟਾਫ ਦੀ ਮੀਟਿੰਗ ਬੁਲਾਈ ਗਈ, ਜਿਸ ਵਿੱਚ ਨਿਰਮਲ ਸਿੰਘ ਨੂੰ 2 ਬੋਤਲਾਂ ਸ਼ਰਾਬ ਦੀਆਂ ਦੇਣ ਦਾ ਜੁਰਮਾਨਾ ਕੀਤਾ ਗਿਆ, ਜਦਕਿ ਜਸਵੀਰ ਸਿੰਘ ਦਾ ਸਟਾਫ ਵੱਲੋਂ ਸੋਸ਼ਲ ਬਾਈਕਾਟ ਕਰ ਦਿੱਤਾ ਗਿਆ। ਜਸਵੀਰ ਸਿੰਘ ਨੂੰ ਸਕੂਲ ਦੇ ਅਧਿਆਪਕਾਂ ਨੇ ਬੁਲਾਉਣਾ ਬੰਦ ਕਰ ਦਿੱਤਾ। ਨਿਰਮਲ ਸਿੰਘ ਅਤੇ ਜਸਵੀਰ ਸਿੰਘ ਦੋਵੇਂ ਹੀ ਅਧਿਆਪਕ ਮਾਸਟਰ ਕੇਡਰ ਨਾਲ ਸੰਬੰਧਿਤ ਸਨ, ਪਰ ਜਸਵੀਰ ਸਿੰਘ ਦਾ ਸਟਾਫ ਵੱਲੋਂ ਸੋਸ਼ਲ ਬਾਈਕਾਟ ਅਨੁਸੂਚਿਤ ਜਾਤੀ ਨਾਲ ਸੰਬੰਧਿਤ
दलित होने करके किया गया, जबकि निर्मल सिंह उच्ची जात का होने करके केवल दो बोतलों दारू पिलाने का दंड दे के छड़ दिता गया। ये सारे दे सारे जिहड़े अंकड़े ने सारे स्वै जीवनियां दे ने ते लगातार ये वापरदा रहिंदा। सारे दलित स्वै जीवनीकार इदां दीआं घटनावां लैके ही आपदा नैरेटिव उसारदे हैगे आ। इदां ही अतरजीत गल करदा हैगा, करतार सिंह कबीसर दी भैण ब्याही हुई सी, करतार दा भणोईआ एक दिन मैनूं लैण आ गया, चाह पानी पी के मैं जाना चाहुंदा सां पर उन्हां ने रोक लिया, ना भाई मैं नहीं जाण दिंदी, अज दी रात तां तैनूं मैं रखूंगी। भूआ लगदी करतार दी भैण ने ओड़क करके मैनूं रख लिया। मैं अपने आप नूं धनभागा समझण लग्या, अज पहली बार जट्टां दे घर दा मेहमान जो बनना सी। बड़े सलीके नाल भूआ ने मैनूं रोटी खवाई, रात नूं बहुत सोहणा अण लग बिस्तरा ते उपर फुल्लां दी कढ़ाई वाला बहुत सोहणी चादर दित्ती। अज तां जोधपुर पाखर विच जिवें रब मानसकी जात सभे इक पहचान बोधा बीज बीजण लग्या होवे, ते शायद इस दी भरपूर फसल करतार दी भैण दे विहड़े जुगा ही होवे। खीर कड़ाह जिहे पकवानां नाल मेरा स्वागत कीता गया। महीने को 20 दिनों बाद मैनू फिर सुनेहा आ गया, जो इस तो पहला प्रभाव बनिया सी वह जातिवाती व्यवस्था के बठिंडे वाले किले के द्यो की मार विच आ गया। मूँह नेरे उन्हां दा सीरी खेतों घर आ गया तो मैं करतार दी भैण दे बोल सुने, भाई तू पहला घरें जा, भाई तू पहला घरें जा के आ, नाले दा थाल कौली गिलास लै आई, नाले उदन वाला बिस्तरा चक लई, परदे नाल लई, मुंडे नूं कदे पता ना लगदे, उदन मैनू भांडे चुल्हे सटड़े पए सी। हुण आ जिहड़ा सारे दा सारा नैरेटिव हैगा कि बड़ा पुराना भी नहीं हैगा, एक जिहड़ा के कह दिंदे हैगे कि भी आधुनिकता दे नाल जाति पाती व्यवस्था दे विच बदलाव आ रिहा। बेशक पूंजीवाद ने बहुत सारियां जिहड़ियां पछाणा सी उहनां नूं जगह दित्ती हैगी आ, पर जिहड़ा भारतीय समाज दे विच जाति पाती व्यवस्था पई है होर दी होर अगे पीढ़ी हुंदी जा रही हैगी आ। प्रवानित प्रचलित ते स्थापित भारतीय सभ्याचार विच जाति पाती व्यवस्था दीआं जड़ां इन्नियां विशाल रूप विच फैलियां होईआं हन कि कई वारी खुद नूं मार्क्सवादी समाजवादी कहाउंदे स्वर्ण जाति नाल संबंधित अगां वधू आगू भी इस दे रंग तों वंचित नहीं रहि पाउंदे। ਉਹ ਵੀ ਦਲਿਤ ਵਰਗ ਦੇ ਆਪਣੇ ਹੀ ਸਾਥੀਆਂ ਨੂੰ ਜਾਤੀਵਾਦੀ ਤੌਰ 'ਤੇ ਇਸ ਤਰ੍ਹਾਂ ਪਰੇਸ਼ਾਨ ਕਰਦੇ ਹਨ ਕਿ ਉਹ ਨੀਵ ਨਿਰਾਸ਼ਾ ਅਤੇ ਹੀਣ ਭਾਵਨਾ ਦੇ ਸ਼ਿਕਾਰ ਹੋ ਜਾਂਦੇ ਹਨ। ਇਸ ਦੇ ਸੰਬੰਧ ਵਿੱਚ ਅਤਰਜੀਤ ਦੀ ਘਟਨਾ ਨੂੰ ਵਿਚਾਰਦੇ ਹਾਂ। ਅੱਜ ਪ੍ਰਧਾਨ ਜੀ ਅਤੇ ਸਾਥੀਓ, ਆਪਾਂ ਕਮਿਊਨਿਸਟ ਪਾਰਟੀ ਦੇ ਗੁਪਤ ਸੈੱਲ ਦੀ ਮੀਟਿੰਗ ਕਰ ਰਹੇ ਹਾਂ। ਮੈਨੂੰ ਪਾਰਟੀ ਉੱਤੇ ਬਹੁਤ ਵੱਡਾ ਗਿਲਾ ਹੈ ਕਿ ਅਧਿਆਪਕਾਂ ਵਿੱਚ ਕੰਮ ਕਰਨ ਵਾਲੇ ਬਹੁਤੇ ਸਾਥੀ ਬੋਤਲ ਦੁਆਲੇ ਘੁੰਮਦੀਆਂ ਦੋਸਤੀਆਂ ਦੇ ਸਿਰ 'ਤੇ ਜਥੇਬੰਦੀ ਦੀ ਉਸਾਰੀ ਕਰ ਰਹੇ ਹਨ। ਮੈਂ ਸਮਝਦਾ ਹਾਂ ਕਿ ਪੜਚੋਲ ਅਤੇ ਆਪਾਂ ਪੜਚੋਲ ਦੇ ਹਥਿਆਰ ਨਾਲ ਪਾਰਟੀ ਦੀ ਇਮਾਰਤ ਸਾਜੀ ਹੁੰਦੀ ਹੈ। ਇਸ ਸਿਧਾਂਤ ਨੂੰ ਪਾਰਟੀ ਵਿੱਚ ਕੋਈ ਥਾਂ ਨਹੀਂ ਦਿੱਤੀ ਜਾਂਦੀ। ਪੁੱਛੋ ਕਲਾਂ ਵਾਲੇ ਤਿਰਸਕਾਰ ਭਰੇ ਮੁੱਦੇ 'ਤੇ ਮੇਰੇ ਹੱਕ ਵਿੱਚ ਖੜਨ ਦੀ ਥਾਂ ਇਹ ਦਲੀਲ ਦਿੱਤੀ ਗਈ ਕਿ ਰੂਮੀ ਵਾਲੇ ਦਾ ਵਿਰੋਧ ਕਰਨ ਨਾਲ ਅਕਾਲੀ ਪਾਰਟੀ ਵਿੱਚ ਰੁਚੀ ਰੱਖਣ ਵਾਲੇ ਡੇਰਾਪੰਥੀ ਅਧਿਆਪਕਾਂ ਦੀ ਬੋਹ ਟੁੱਟ ਜਾਣਗੀਆਂ। ਵਾਹ ਰਾਜਨੀਤੀ! ਮੈਂ ਪੁੱਛਣ ਦੀ ਆਗਿਆ ਮੰਗਦਾ ਹਾਂ ਕਿ ਅਸੀਂ ਕਿਹੜਾ ਕਾਡਰ ਤਿਆਰ ਕਰਨ ਲੱਗੇ ਹਾਂ, ਅਸੀਂ ਕਿਹੜੇ ਸੰਘਰਸ਼ ਦੀ ਤਿਆਰੀ ਕਰ ਰਹੇ ਹਾਂ। ਮੈਂ ਅੱਜ ਦੀ ਸਭਾ ਵਿੱਚ ਆਪਣੇ ਆਪ ਨੂੰ ਪੇਸ਼ ਕਰਦਾ ਹਾਂ ਕਿ ਅੱਜ ਮੇਰੀ ਦੱਬ ਕੇ ਪੜਚੋਲ ਕੀਤੀ ਜਾਵੇ। ਮੈਂ ਆਪਣੀ ਗਲਤੀ ਸਵੀਕਾਰ ਕਰੂੰਗਾ ਅਤੇ ਸੁਧਰਨ ਦਾ ਯਤਨ ਕਰੂੰਗਾ। ਮੇਰਾ ਮਨ ਬੁਰੀ ਤਰ੍ਹਾਂ ਟੁੱਟ ਚੁੱਕਾ ਹੈ ਅਤੇ ਮੈਨੂੰ ਆਪਣੇ ਆਪ ਨੂੰ ਸੰਭਾਲਣਾ ਵੀ ਮੁਸ਼ਕਲ ਲੱਗ ਰਿਹਾ ਹੈ। ਕਮਰੇ ਵਿੱਚ ਸਨਾਟਾ ਛਾ ਗਿਆ, ਜਿਵੇਂ ਕੋਈ ਹੁੰਦਾ ਹੀ ਨਹੀਂ। ਮੇਰੀਆਂ ਸਾਰੀਆਂ ਗੱਲਾਂ ਦਾ ਕਿਸੇ ਨੇ ਕੋਈ ਜਵਾਬ ਨਾ ਦਿੱਤਾ। ਹਰਪਾਲ ਸਿੰਘ ਚੀਮਾ ਹੀ ਬੋਲੇ ਸਨ, ਸਾਥੀ ਅਤਰਜੀਤ ਸਿੰਘ ਹੋਣਾ ਨੇ ਕਿਹਾ, ਉਹ ਬਹੁਤ ਵਜਨਦਾਰ ਕਿਹਾ, ਸਾਨੂੰ ਉਹਨਾਂ ਦੀ ਗੱਲ ਸਮਝਣੀ ਚਾਹੀਦੀ ਹੈ। ਅਤੇ ਫਿਰ ਲੰਮੀ ਚੁੱਪ। ਨਿਰਾਸ਼ ਹੋ ਕੇ ਮੈਂ ਪਾਰਟੀ ਦੀ ਮੈਂਬਰੀ ਤੋਂ ਅਸਤੀਫਾ ਦੇ ਦਿੱਤਾ। ਪਾਰਟੀ ਦੇ ਸੰਵਿਧਾਨ ਮੁਤਾਬਕ ਅਸਤੀਫਾ ਨਹੀਂ ਸੀ ਦਿੱਤਾ ਜਾ ਸਕਦਾ। ਇਸ ਕਰਕੇ ਇਸ ਗੱਲ ਦਾ ਜਦੋਂ ਮਾਰਕਸੀ ਆਲੋਚਕ ਕਾਮਰੇਡ ਸੁਰਜੀਤ ਸਿੰਘ ਗਿੱਲ ਨੂੰ ਪਤਾ ਲੱਗਿਆ ਤਾਂ ਉਸਦੇ ਨੱਕ 'ਚੋਂ ਮੂੰਹ ਠੂਹੇ ਡਿੱਗਣ ਲੱਗੇ। ਇੱਥੇ ਗਾਲਾਂ ਲਿਖੀਆਂ ਹੋਈਆਂ ਨੇ, ਉਹ ਮੈਂ ਨਹੀਂ ਪੜ੍ਹਦਾ। ਅਤੇ ਉਹ ਕਹਿੰਦੇ ਆ ਕਿ ਇਸ ਚਮਾਰ ਨੂੰ ਅਸੀਂ ਦੱਸਾਂਗੇ ਅਸਤੀਫਾ ਕਿਵੇਂ ਮਨਜ਼ੂਰ ਕੀਤਾ ਜਾਂਦਾ। ਪਾਰਟੀ 'ਚੋਂ ਪਾਰਟੀ ਦੇ ਸੰਵਿਧਾਨ ਮੁਤਾਬਕ ਕੱਢਿਆ ਜਾਂਦਾ ਹੈਗਾ। ਦਲਿਤ ਵਰਗ ਦਾ ਵਿਅਕਤੀ ਸਾਰੀਆਂ ਹੀ ਦਲਿਤ ਸਵੈ ਜੀਵਨੀਆਂ ਵਿੱਚ ਪੰਜ ਤਰ੍ਹਾਂ ਦੀ ਗੁਲਾਮੀ ਦਾ ਦੁੱਖ, ਮਾਨਸਿਕ, ਸਰੀਰਕ, ਸੱਭਿਆਚਾਰਕ, ਰਾਸੀ ਅਤੇ ਆਰਥਿਕ ਭੋਗ ਦਾ ਨਜ਼ਰ ਆਉਂਦਾ ਹੈ। ਹੋਰ ਤਾਂ ਹੋਰ, ਤਿੱਥ ਲੋਕ ਪੱਖੀ ਕਹਾਉਣ ਵਾਲੀਆਂ ਮਾਰਕਸੀ ਵਿਚਾਰਾਂ ਨਾਲ ਲੈਸ ਪਾਰਟੀਆਂ ਦੇ ਸਿਰ ਘੱਟ ਆਗੂ ਵੀ ਦਲਿਤ ਕਾਡਰ ਨਾਲ ਜਿੱਥੇ ਦਾ ਲੱਗਦਾ ਹੈ ਜਾਤੀ ਵਿਤਕਰਾ ਕਰਨ ਤੋਂ ਗੁਰੇਜ਼ ਨਹੀਂ ਕਰਦੇ। ਇਹਨਾਂ ਦਲਿਤ ਸਵੈ ਜੀਵਨੀਆਂ ਵਿੱਚ ਪੇਸ਼ ਹੋਈਆਂ ਦਲਿਤ ਪਛਾਣਾਂ ਦਾ ਨਿਰਮਾਣ ਸਿਰਫ ਅਤੇ ਸਿਰਫ ਗਰੀਬੀ, ਲਾਚਾਰੀ, ਬੇਬਸੀ ਅਤੇ ਤਿਰਸਕਾਰੀ ਭਾਵਨਾ 'ਤੇ ਆਸ਼ਰਿਤ ਹੈ, ਜਿਹੜਾ ਕਿ ਇਸ ਗੱਲ ਵੱਲ ਸੰਕੇਤ ਕਰਦਾ ਹੈ ਕਿ ਇਹਨਾਂ ਪਛਾਣਾਂ ਵਿੱਚ ਆਏ ਦਲਿਤਾਂ ਨਾਲ ਸਿਰਫ ਅਤੇ ਸਿਰਫ ਦਲਿਤ ਜਾਤੀ ਨਾਲ ਸੰਬੰਧਿਤ ਹੋਣ ਕਰਕੇ ਹੀ ਧੱਕਾ ਹੋਇਆ ਹੈ। ਇਹਨਾਂ ਦਲਿਤ ਸਵੈ ਜੀਵਨੀਆਂ ਦੀ ਪੜ੍ਹਤ ਸਾਨੂੰ ਇਸ ਗੱਲ ਤੋਂ ਜਾਣੂ ਕਰਵਾਉਂਦੀ ਹੈ ਕਿ ਸਵੈ ਜੀਵਨੀ ਸਿਰਫ ਕਿਸੇ ਇੱਕ ਵਿਅਕਤੀ ਦੀ ਹੋਂਦ ਜਾਂ ਪਛਾਣ ਤੱਕ ਮਹਦੂਦ ਨਹੀਂ ਹੁੰਦੀ, ਸਗੋਂ ਇਹ ਇੱਕ ਕਿਸੇ ਖਾਸ ਵਰਗ ਜਾਂ ਸਮੂਹ ਦੀ ਨਿਰਮਾਣਕਾਰੀ ਵੀ ਕਰਦੀ ਹੈ। ਇਹੀ ਨਹੀਂ, ਸਗੋਂ ਸਵੈ ਜੀਵਨੀ ਦਾ ਤਾਂ ਚੇਤਨ ਪੱਧਰ 'ਤੇ ਵਿਅਕਤੀ ਦੀ ਵਿਚਾਰਧਾਰਾ ਦੇ ਅਨੁਸਾਰ ਹੀ ਹੋ ਕੇ ਸਵੈ ਇੱਛਤ ਦਿਸ਼ਾ ਅਨੁਸਾਰ ਚੱਲਦੀ ਹੈ। ਦਲਿਤ ਲੇਖਕ ਆਪਣੀਆਂ ਸਵੈ ਜੀਵਨੀਆਂ ਵਿੱਚ ਇੱਕ ਮਨੁੱਖੀ ਪਛਾਣ ਦੇ ਤੌਰ 'ਤੇ ਬਿਲਕੁਲ ਨਹੀਂ ਵਿਚਰਦੇ, ਸਗੋਂ ਉਹ ਸਵੈ ਜੀਵਨੀ ਵਿਚਲੇ
दलित पात्रां दी होणी नूं अपने पिंडे ते हंडाउण दी प्रतीत हुंदे हन। दलित स्वै जीवनीकारां दा अपनी स्वै जीवनियां विच इस तरह विचरना साडे सामने सवाल खड़ा करता है कि दलित तो बिना जो पछाणा स्वै जीवनीकारां ने हंडाईयां हन उन्हां दा लेखा जोखा कित्थे है? की कोई व्यक्ति हर समय ही दलित जां उच्च जाति की पछाण नाल जांदा है? की दलित स्वै जीवनियां की सिरजना सिर्फ ते सिर्फ जातिपाती पीड़ा की पेशकारी करती है? की कदे भी किसी दलित स्वै जीवनीकार की जिंदगी में कोई खुशी नहीं आई? जे आई है तो वह स्वै जीवनी के वृतांतों का मुकम्मल हिस्सा क्यों नहीं बनी? कि दलित स्वै जीवनीकार जीवन जिउंदे अपने परिवारों नाल नहीं विचरदे? कि बहुत सारे जिहड़े दलित स्वै जीवनीकार इन्हां दे परिवारों वर्ग गलबात हुंदी नहीं, सिर्फ ते सिर्फ एक विचारधारक तौर पर ही गलबात हुंदी है जिहड़ी भी हुंदी है। कि दलित स्वै जे विचरदे हन तां स्वै जीवनी विच परिवारक मैंबरां नूं शुरू तों अंत तक वेरवे सहित क्यों नहीं शामिल करदे? दलित स्वै जीवनीकार नाल संबंधित इन्हां सवालों नूं गायत्री सफी वक्त दे लेख कैनदा स्वल्टन स्पीक दे हवाले राहीं विचारिया जा सकता है। इस लेख में सफी वक्त दसदी है कि हाशियागत बंदे कोल प्रवचन की ताकत नहीं, जिस कारण वह अपने ते हुए तशद्दुद बारे चुप ही रहिंदा है। मध्यवर्गी बुद्धिजीवी अपनी विचारधारक प्रतिबद्धता मुताबक उसनू पेशकारी का विशा बना के किसी एक चौकटे जड़ लैंदा है तो उसकी पछाण का तर्क अपनी सोच मुताबक घड़ लैंदा है। सफी वक्त इसनू रणनीतिक पैंतड़ेबाजी कहती है। पंजाबी दल स्वै जीवनीकार भी अपन स्वै जीवनियों में इस किस्म की रणनीति वरतते हैं। इतने विचारयोग नुकता यह है कि सफी वक्त यह भी कहती है कि बेशक हाशियागत समूहों की अजिही पेशकारी मध्यवर्गी बुद्धिजीवी के पैंतड़ेबाजी है, पर सदियों तो लताड़े लोगों की प्रवचन पुनर्वापसी अजिही पैंतड़ेबाजी लोड़ी है। धन्यवाद जी।